ਦਿੱਤੀਆਂ ਇਹਨੇ ਵੀ ਕਦਾਂ ਦਾ ਤੁਸੀਂ ਅਗਲਾ ਟਾਇਰ ਲਿਆ ਟਰੈਕਟਰ ਦਾ ਜੋ ਮੇਰੇ ਭਰਾ ਦਾ ਹੈਗਾ ਟਾਇਰ ਤੋਂ ਆਨੇ 6 ਮਹੀਨੇ ਹੋ ਗਏ ਟਾਇਰ ਲਿਆ ਬਹੁਤ ਉਹਨੇ ਦਿੱਤਾ ਹੀ ਟਾਇਰ ਲਿਆ ਦੇ ਦੇਖੋ ਤੁਝੇ ਦੀ ਲੈਦਰ ਦੀ ਉਹ ਟਿੱਕੀ ਜੀ ਹੁੰਦੀ ਹੈ ਜੋ ਕਦਾਂ ਦੀ ਮੈਂ ਤੁਹਾਨੂੰ ਉਹਨਾਂ ਦੇ ਲੈਦਰ ਦੀ ਲਾ ਦਿੱਤੀ ਹੈ ਹੁਣ ਤੋਂ ਤੁਸੀਂ ਵਾਪਸ ਕਰੋ ਤੇ ਤੂੰ ਇਹ ਨਾ ਆ ਗਿਆ ਵਾਲੇਕੁਮ ਉਹਨਾਂ ਵਾਲੇਕੁਮ ਸਲਾਮ ਉਹ ਬੜੇ ਆਰਾਮ ਨਾਲ ਸਾਰਾ ਬੋਲਾ ਉਹਨਾਂ ਕਹਾ ਜੀ ਮੈਂ ਆਇਆ ਟਿੱਕੀ ਦੇ ਉਹ ਟਾਇਰ ਫੇਸ ਜਿਹੜਾ ਮੰਗਦਾ ਪਿਆ ਜੀ ਉਹ ਮੇਰੇ ਤੇ ਉਹ ਸਿਆਸ ਕੰਚਾ ਹੀ ਉਹਨੂੰ ਯਾਦ